13 ਜੂਨ ਨੂੰ ਰਿਲੀਜ਼ ਹੋਣ ਜਾ ਰਹੀ ਪੰਜਾਬੀ ਫਿਲਮ ਅਰਸ਼ੋ ਦੀ ਟੀਮ ਫਿਲਮ ਦੇ ਪ੍ਰਚਾਰ ਲਈ ਅੰਮ੍ਰਿਤਸਰ ਵਿਖੇ ਸ਼੍ਰੀ ਦਰਬਾਰ ਸਾਹਿਬ ਦੇ ਵਿਖੇ ਮੱਥਾ ਟੇਕਣ ਦੇ ਲਈ ਪਹੁੰਚੀ। ਇਸ ਮੌਕੇ ਫਿਲਮ ਦੇ ਨਾਇਕ ਦਕਸ਼ਾਜੀਤ ਸਿੰਘ, ਨਾਇਕਾ ਮੰਨਤ ਸਿੰਘ ਅਤੇ ਨਿਰਦੇਸ਼ਕ ਸ਼ਪਿੰਦਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਇਹ ਫਿਲਮ ਪੰਜਾਬ ਦੀ ਪਹਿਲੀ ਮਿਊਜ਼ੀਕਲ ਫਿਲਮ ਹੈ। ਇਹ ਫਿਲਮ ਪੰਜਾਬ ਦੀ ਇੱਕ ਦੁਗਾਣਾ ਗਾਇਕ ਜੋੜੀ ਦੀ ਜ਼ਿੰਦਗੀ ਦੇ ਉੱਤੇ ਆਧਾਰਿਤ ਹੈ। ਪੰਜਾਬੀ ਦੀ ਇਹ ਪਹਿਲੀ ਫਿਲਮ ਹੋਵੇਗੀ ਜਿਸ ਦੀ ਨਾਇਕਾ ਕੋਈ ਹੀਰੋ ਨਹੀਂ ਬਲਕਿ ਫਿਲਮ ਦੀ ਹੀਰੋਇਨ ਹੋਵੇਗੀ। ਪਰ ਮੈਂ ਐਪਲ ਜੂਸ ਹੀ ਪੀਤਾ ਸੀ। ਲੱਗਦੀ ਹੈ ਮੇਰੇ ਵੱਲੋਂ ਇਹ ਅਪੀਲ ਹੈ ਕਿ ਫਸਟ ਟਾਈਮ ਵੂਮਨ ਓਰੀਐਂਟਿਡ ਮੂਵੀ ਬਣ ਰਹੀ ਆ ਔਰ ਬਹੁਤ ਹੀ ਅੱਛੀ ਮੂਵੀ ਆ। ਮਤਲਬ ਇੱਕ ਵਾਰ ਜਿਹੜਾ ਬੰਦਾ ਦੇਖੂਗਾ ਦੂਸਰੀ ਵਾਰ ਜ਼ਰੂਰ ਦੇਖੂਗਾ, ਇਹ ਸਾਡੀ ਗਰੰਟੀ ਆ। ਪ੍ਰੋਪਰ ਸਟੋਰੀ ਆ, ਇਹਦੇ ਵਿੱਚ ਅੱਛੇ ਗਾਣੇ ਆ। ਇਹ ਨਹੀਂ ਕਿ ਹਾਂ ਇੱਕ ਇਹਦੇ ਵਿੱਚ ਹਰ ਤਰ੍ਹਾਂ ਦਾ ਮਸਾਲਾ ਜਿਹੜਾ ਕਿ ਇੱਕ ਫਿਲਮ ਦੇ ਵਿੱਚ ਹੋਣਾ ਚਾਹੀਦਾ, ਐਂਟਰਟੇਨਮੈਂਟ ਹੈ ਪੂਰਾ। ਅਤੇ ਮੇਰੇ ਵੱਲੋਂ ਸਾਰਿਆਂ ਨੂੰ ਅਪੀਲ ਹੈ ਕਿ ਫਿਲਮ ਜ਼ਰੂਰ ਦੇਖੋ, ਸਪੈਸ਼ਲੀ ਕੁੜੀਆਂ ਦੇਖੋ। ਅਰਸ਼ੋ ਇੱਕ ਪੰਜਾਬੀ ਫਿਲਮ ਹੈ ਜੀ, ਇੱਕ ਫੀਮੇਲ ਓਰੀਐਂਟਿਡ ਸਬਜੈਕਟ ਆ। ਪਹਿਲੀ ਵਾਰੀ ਇੰਡਸਟਰੀ 'ਚ ਕਿਸੇ ਡਿਊਟ ਸਿੰਗਰ ਦੀ ਜੋੜੀ ਦੇ ਉੱਪਰ ਫਿਲਮ ਬਣੀ ਹੈ, ਜਿਹੜੀਆਂ ਕਿ ਪਹਿਲਾਂ ਤੁਹਾਨੂੰ ਪਤਾ ਪੰਜਾਬ 'ਚ ਬਹੁਤ ਸਾਡੇ ਕਲਚਰ ਦੇ ਵਿੱਚ ਡਿਊਟ ਜੋੜੀਆਂ ਦਾ ਇੱਕ ਬਹੁਤ ਅਹਿਮ ਰੋਲ ਹੈ, ਅੱਜ ਵੀ ਹੈਗਾ ਇਨਫੈਕਟ। ਸੋ ਸਾਡੀ ਕੋਸ਼ਿਸ਼ ਇਹ ਹੈ ਕਿ ਇਹ ਜਿਹੜਾ ਕਲਚਰ ਖਤਮ ਹੁੰਦਾ ਜਾ ਰਿਹਾ ਪੰਜਾਬ 'ਚ, ਉਹ ਅੱਜ ਜੇ ਮਾਡਰਨ ਵੇ 'ਚ ਜੇ ਅੱਜ ਮੈਂ ਅਤੇ ਮੰਨਤ ਇੱਕ ਉਸ ਕਲਚਰ ਨੂੰ ਪ੍ਰਜੈਂਟ ਕਰੀਏ ਅੱਜ ਦੇ ਵਿੱਚ, ਤਾਂ ਕਿ ਜਿਹੜਾ ਅੱਜ ਦਾ ਯੂਥ ਆ ਉਹ ਵੀ ਉਹਨੂੰ ਰਿਲੇਟ ਕਰੇ। ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ ਫੇਸਬੁੱਕ ਤੇ, ਅਸੀਂ ਦੇਖਾਂਗੇ ਯੂਟਿਊਬ ਤੇ, ਸਾਨੂੰ ਫੋਲੋ ਕਰੋ ਟਵਿੱਟਰ ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।